ਜੋੜ ਕੇ ਮੈਂ ਤੀਲਾ ਤੀਲਾ ਕੀਤਾ ਛੰਦ ਦਾ ਵਸੀਲਾ ਪੈਂਦੀ ਸੱਟੇ ਚਮਕੀਲਾ ਪਾਉਣਾ ਪੈ ਗਿਆ ਇਹ ਛੰਦ 'ਚ। ਕਹਿੰਦੇ ਗਾਇਆ ਗੰਦ ਮੰਦ ਲੋਕ ਪੀਸਦੇ ਨੇ ਦੰਦ, ਉਹਨੇ ਕੰਧ ਸਰਹੰਦ ਨੂੰ ਵੀ ਮਿਹਣਾ ਦਿੱਤਾ ਛੰਦ 'ਚ। ਕਿ ਗੋਨਿਆਂ ਨਾ ਮਾਣਕ ਭੈਣੀ ਵਾਲਾ ਖਾਣ ਯਾਰੋ ਕੋਰ ਵਾਲਾ ਮਾਣ ਸੱਚੇ ਦਿਨਾਂ ਵਿੱਚ ਚੜ੍ਹਿਆ, ਲਿਖੀ ਦਾ ਨਹੀਂ ਕੱਚਾ ਪਿੱਲਾ ਕੰਮ, ਰੱਖੀ ਦਾ ਨਹੀਂ ਢਿੱਲਾ, ਕੁਲਵਿੰਦਰ ਜੀ ਬਿੱਲਾ ਪਟਿਆਲੇ ਵਿੱਚ ਪੜ੍ਹਿਆ। ਸੁਭਾਏ ਕਿਲ ਗਿੱਲ ਦਾ ਬੰਦਾ ਨਹੀਂ ਮੰਦਾ ਦਿਲ ਦਾ, ਅਤੇ ਹੱਸ ਕੇ ਆ ਮਿਲਦਾ ਤੂੰ ਰੌਂਤੇ ਜਾ ਕੇ ਵੇਖ ਲਈ, ਗਾਉਂਦਾ ਸੁਰਾਂ 'ਚ ਸਲੀਮ ਮੈਨੇ ਰੱਖ ਦੀ ਤਲੀਮ, ਅਤੇ ਤਜੰਮਲ ਕਲੀਮ ਦੀ ਗਜ਼ਲ ਗਾ ਕੇ ਵੇਖ ਲਈ। ਕਿ ਲਾਉਂਦੇ ਸੁਰ ਨੇ ਤਬਾਹੀ ਯਾਰੋ ਦੋਵੇਂ ਮਾਣ ਭਾਈ, ਅਤੇ ਕਵਿਸ਼ਰੀ ਵੀ ਗਾਈ ਬਾਪੂ ਪਾਰਸ ਤੋਂ ਪੜ੍ਹੇ ਆ, ਨਾ ਗਵਾਇਓ ਹੀਰੇ ਲਾਲ ਤਾਲ ਰੱਖਿਓ ਸੰਭਾਲ ਯਾਰੋ, ਪੰਮਾ ਡੁੰਮੇ ਵਾਲ ਦੇ ਵੀ ਲੋਕ ਤੱਥ ਵੜੇ ਆ। ਕੈਂਬੀ ਐਮੀ ਅਤੇ ਜੀ ਐਲੀ ਮਨਜੀਤਪੁਰੀ ਜੈਲੀ ਵੱਖ ਲਿਖਣੇ ਦੀ ਸ਼ੈਲੀ, ਮੌਜਾਂ ਯਾਦ ਕਰਵਾਉਂਦਾ ਏ। ਕਹਿੰਦੀ ਐਨੀ ਤੇ ਜੀ ਐਲੀ ਮਨਜੀਤਪੁਰੀ ਜੈਲੀ ਵੱਖ ਲਿਖਣੇ ਦੀ ਸ਼ੈਲੀ, ਮੌਜਾਂ ਯਾਦ ਕਰਵਾਉਂਦਾ ਏ। ਰਾਜਵੀਰ ਬਈ ਜਵੰਦਾ ਗਰਾਮ ਦਾ ਨਹੀਂ ਗੰਦਾ ਮੰਦਾ, ਭਾਵੇਂ ਪੁਲਿਸ ਦਾ ਬੰਦਾ ਤੂੰਬੀ ਤਾਲ ਟਨਕਾਉਂਦਾ ਏ। ਅੱਗੇ ਲਿਖਿਆ ਕਿ ਸ਼੍ਰੀ ਬਰਾੜ ਅਫਸਾਨਾ ਜੀ ਗਰੇਟਾ ਅਤੇ ਰਿਆਨਾ ਹੈ, ਕਿਸਾਨਾਂ ਨਾਲ ਜ਼ਮਾਨਾ ਖਾਸੀ ਚਰਚਾ ਟਵੀਟ 'ਤੇ, ਇਹ ਤਾਂ ਚੱਲੀ ਆਈ ਰੀਤ ਸਾਫ ਨੀਤ ਦੀ ਹੈ, ਜੀਤ ਜਸ ਬਾਜਵੇ ਦੇ ਗੀਤ ਤਾਂ ਚੱਲਦੇ ਰਿਪੀਟ 'ਤੇ। ਜੋੜੀ ਇਹ ਵੀ ਆ ਜ਼ਰੂਰੀ ਜੀ, ਸੁਰਿੰਦਰ ਅਤੇ ਨੂਰੀ ਅਤੇ ਕਰਮਜੀਤ ਧੂਰੀ ਪੂਰੀ ਗੀਤਾਂ ਵਿੱਚ ਪਾ ਗਿਆ, ਨਵੇਂ ਤਾਣੇ ਬਾਣਿਆਂ 'ਚ ਬਹੁਤਿਆਂ ਸਿਆਣਿਆਂ 'ਚ ਪੰਮੀ ਬਾਈ ਗਾਣਿਆਂ 'ਚ ਸ਼ੀਸ਼ੀ ਕਰਵਾ ਗਿਆ। ਅੱਗੇ ਲਿਖਿਆ ਸੀਗਾ ਕਿ ਕੋਇਲ ਸੁਰਿੰਦਰ ਅਤੇ ਬੀਬਾ ਜੀ ਨਰਿੰਦਰ, ਬਰਾੜ ਜਸਵਿੰਦਰ ਸਟੇਜਾਂ ਦੀਆਂ ਰਾਣੀਆਂ, ਪ੍ਰਕਾਸ਼ ਕੌਰ ਦੀ ਸੀ ਭੈਣ, ਲੋਕ ਕੋਇਲ ਜੀ ਨੂੰ ਕਹਿਣ ਨੈਣ ਤੱਕਦੇ ਹੀ ਰਹਿਣ, ਗੱਲਾਂ ਭੁੱਲੀਆਂ ਨਹੀਂ ਜਾਣੀਆਂ। ਅੱਗੇ ਲਿਖਿਆ ਸੀ ਕਿ ਰਣਜੀਤ ਕੌਰ ਨੇ ਕਮਾਲ ਗਾਇਆ ਸੀ ਸਦੀਕ ਨਾਲ ਯਾਰੋ, ਪੂਰੇ 35 ਸਾਲ ਤਾਲ ਨਾਲ ਮਿਲੀ ਤਾਲ ਸੀ, ਕਿ ਨਹੀਂ ਹੁੰਦੇ ਸੀ ਵਿਵਾਦ ਆਇਆ ਆਲਮ ਵੀ ਯਾਦ, ਇੱਕ ਗਾਇਕ ਦਿਲਸ਼ਾਦ ਕਰ ਗਿਆ ਜੋ ਕਮਾਲ ਸੀ, ਗਹਿਰਾ ਰੂਪ ਦਾ ਇਹ ਪਹਿਰਾ ਗਾਇਕਾ ਨਿਮਰਤ, ਖਹਿਰਾ ਸ਼ਹਿਰਾ ਪੂਰਾ ਇੱਕ ਪਹਿਰਾ ਜਿਹਨੂੰ ਕੀਤਾ ਡੈਡੀਕੇਟ ਆ, ਕਿ ਰੂਹ ਬੜੀ ਹੀ ਪਿਆਰੀ ਪਨਗੋਟੇ ਨਾਲ ਯਾਰੀ ਯਾਰੋ, ਚਰਨ ਲਿਖਾਰੀ ਚੀਜ਼ ਬੜੀ ਹੀ ਗ੍ਰੇਟ ਆ, ਜਿਹਨੂੰ ਆਖਦੇ ਆ ਕਾਕਾ ਵੱਡਾ ਕਰਤਾ ਧਮਾਕਾ, ਪਟਿਆਲੇ ਦਾ ਇਲਾਕਾ ਡਾਕਾ ਦਿਲਾਂ ਉੱਤੇ ਪਾ ਗਿਆ, ਜਿਹਨੂੰ ਆਖਦੇ ਆ ਕਾਕਾ ਪਟਿਆਲੇ ਦਾ ਇਲਾਕਾ, ਜਿਹਨੂੰ ਆਖਦੇ ਆ ਕਾਕਾ ਕੀਤਾ ਵੱਡਾ ਧਮਾਕਾ, ਪਟਿਆਲੇ ਦਾ ਇਲਾਕਾ ਡਾਕਾ ਦਿਲਾਂ ਉੱਤੇ ਪਾ ਗਿਆ, ਕਿ ਕੱਲ੍ਹੋਂ ਸ਼ੂਟਰ ਗੁਲਾਬ ਖਾਬ ਵੱਡੇ ਨੇ ਜਨਾਬ, ਕੱਲ੍ਹੋਂ ਸ਼ੂਟਰ ਗੁਲਾਬ ਖਾਬ ਵੱਡੇ ਨੇ ਜਨਾਬ, ਇੱਕ ਅਰਜਨ ਸਾਹਿਬ ਜੀ ਇੰਡਸਟਰੀ 'ਚ ਛਾ ਗਿਆ, ਇੱਕ ਅਰਜਨ ਸਾਹਿਬ ਜੀ ਇੰਡਸਟਰੀ 'ਚ ਛਾ ਗਿਆ। ਅੱਗੇ ਹੋਰ ਹੈ ਜੀ ਕਿ ਦੁਗਾਣਾ ਗਾਇਕੀ ਲੈ ਕੇ ਆਉਂਦੀ, ਕਹਿੰਦੇ ਚਾਂਦੀ ਰਾਮ ਚਾਂਦੀ, ਦੁਗਾਣਾ ਗਾਇਕੀ ਲੈ ਕੇ ਆਉਂਦੀ, ਕਹਿੰਦੇ ਚਾਂਦੀ ਰਾਮ ਚਾਂਦੀ, ਗੱਲ ਕਿੱਧਰ ਨੂੰ ਜਾਂਦੀ ਨਵਿਆਂ ਗਵਾਈਆਂ ਦੀ, ਦੁਗਾਣਾ ਗਾਇਕੀ ਲੈ ਕੇ ਆਉਂਦੀ, ਕਹਿੰਦੇ ਚਾਂਦੀ ਰਾਮ ਚਾਂਦੀ, ਗੱਲ ਕਿੱਧਰ ਨੂੰ ਜਾਂਦੀ ਨਵਿਆਂ ਗਵਾਈਆਂ ਦੀ, ਨਵਾਂ ਗੀਤ ਕੋਈ ਗਾਲ ਹੈ ਵਿੱਚ ਗੋਲੀਆਂ ਚਲਾ ਲੈ, ਪੈਸਾ ਜਿੰਨਾ ਵੀ ਕਮਾ ਲੈ ਘਾਟ ਨਹੀਂ ਰੁਪਈਆਂ ਦੀ। ਕੇ ਦੀਪ ਜਗਮੋਹਣ ਯਾਰੋ ਵੱਖਰੀ ਜੀ ਟੋਣ, ਕਾਸ਼ ਅੱਜ ਵੀ ਜੇ ਹੁਣ ਰੋਣ ਵੇਖ ਕੇ ਹਾਲਾਤਾਂ ਨੂੰ, ਦਿਦਾਰ ਦੇ ਜੀ ਗਾਣੇ ਮਿੱਠੇ ਮੰਨਦਾ ਸੀ ਭਾਣੇ ਕੋਈ ਵਿਰਲਾ ਪਛਾਣੇ, ਸੰਧੂ ਦੀਆਂ ਬਾਤਾਂ ਨੂੰ, ਦਿਦਾਰ ਦੇ ਸੀ ਗਾਣੇ ਮਿੱਠੇ ਮੰਨਦਾ ਸੀ ਭਾਣੇ ਕੋਈ ਵਿਰਲਾ ਪਛਾਣੇ, ਸੰਧੂ ਦੀਆਂ ਬਾਤਾਂ ਨੂੰ, ਅਨਮੋਲ ਗਗਨ ਮਾਨ ਝਾੜੂ ਵਾਲਿਆਂ ਦੀ ਸ਼ਾਨ, ਅਨਮੋਲ ਗਗਨ ਮਾਨ ਝਾੜੂ ਵਾਲਿਆਂ ਦੀ ਸ਼ਾਨ, ਯੂਥ ਵਿੰਗ ਦੀ ਕਮਾਨ ਜੀ ਦੇ ਹੱਥ ਵਿੱਚ ਦਿੱਤੀ ਆ, ਰੰਗ ਦੀ ਇਹ ਗੋਰੀ ਚਿੱਟੀ ਸਤਵਿੰਦਰ ਜੀ ਬਿੱਟੀ, ਰੰਗ ਦੀ ਇਹ ਗੋਰੀ ਚਿੱਟੀ ਕਾਂਗਰਸ ਵਿੱਚ ਬਿੱਟੀ, ਸਾਹਨੇ ਵੱਲੋਂ ਸੀਟ ਦਿੱਤੀ ਪਰ ਹਾਰ ਗਈ ਨਾ ਜਿੱਤੀ ਹੈ, ਸਾਹਨੇ ਵੱਲੋਂ ਸੀਟ ਦਿੱਤੀ ਪਰ ਹਾਰ ਗਈ ਨਾ ਜਿੱਤੀ ਹੈ, ਮੈਂ ਪੂਜਾ ਦੇ ਡਿਊਟ ਬੜੀ ਲੱਗਦੀ ਕਿਊਟ ਯਾਰੋ, ਬੜਾ ਲੰਬਾ ਰੂਟ ਤੈਅ ਕੀਤਾ ਹੈ ਜੀ ਪੂਜਾ ਨੇ, ਬਾਈ ਜੀ ਅਮਰਜੀਤ ਗਾਏ ਪੂਜਾ ਨਾਲ ਵੀ ਗੀਤ, ਕਈ ਗੀਤਾਂ 'ਚ ਸੰਗੀਤ ਦਿੱਤਾ ਹੈ ਅਹੂਜਾ ਨੇ, ਮੱਖਣ ਬਰਾੜ ਇੱਕ ਬਰਾੜ ਜਗਤਾਰ, ਤੀਜਾ ਰਾਜ ਬਈ ਬਰਾੜ ਪਿੰਡ ਮਲਕੇ ਦੀ ਸ਼ਾਨ ਨੇ, ਵੱਡੀ ਪਾ ਗਿਆ ਸੀ ਥੋੜ ਸ਼ੇਰੋਂ ਵਾਲੇ ਦਿੱਤਾ ਜੋੜ, ਪੁੱਤ ਵਾਲ ਵਰਗਾ ਜੀ ਫੋੜ ਰੋ ਰੋ ਵੇਚਿਆ ਕਿਸਾਨ ਨੇ, ਨਾਮ ਭੁੱਲ ਗਿਆ ਲੈਣਾ ਮੇਰੀ ਮਾਂ ਦਾ ਇਹ ਕਹਿਣਾ, ਕਹਿੰਦੀ ਦੋਵੇਂ ਨੂਰਾਂ ਭੈਣਾਂ ਦੱਸ ਕਿਹੜੀ ਗੱਲੋਂ ਛੱਡੀਆਂ, ਕਿ ਜੈਜੀ ਬੈਂਸ ਦੇ ਜੀ ਵਾਲ ਕੀਤਾ ਕੌਰ ਵੀ ਕਮਾਲ, ਦੱਸਾਂ ਚੀਮੇ ਦਾ ਕੀ ਹਾਲ ਮੱਲਾਂ ਮਾਰ ਗਿਆ ਵੱਡੀਆਂ, ਕਿ ਬੜੀ ਲੰਬੀ ਹੈ ਕਹਾਣੀ ਮੈਂ ਇੱਥੋਂ ਦੱਸੀ ਵੀ ਨਹੀਂ ਜਾਣੀ, ਉਂਝ ਦੁਨੀਆ ਸਿਆਣੀ ਲੈਂਦੀ ਦਿਲ ਦੀਆਂ ਜਾਣ, ਇਹ ਵਰਿੰਦਰ ਤਾਂ ਬੱਚਾ ਪਰ ਕੰਨਾਂ ਦਾ ਨਹੀਂ ਕੱਚਾ, ਦੱਸੋ ਝੂਠਾ ਹੈ ਜਾਂ ਸੱਚਾ ਨਾ ਹੀ ਬਣਦਾ ਮਹਾਨ ਏ, ਕਿ ਕਮਲ ਹੀਰ ਸੰਗਤਾਰ ਮਨਮੋਹਨ ਵਾਰਸ ਵੀ ਯਾਰ ਬੜਾ ਭਾਈਆਂ 'ਚ ਪਿਆਰ, ਤਿੰਨੇ ਵਿਰਸੇ ਨੂੰ ਗਾਉਂਦੇ ਆ, ਰਾਜਾ ਸਿੱਧੂ ਅਤੇ ਸੰਦੀਲਾ ਪਿੰਦੇ ਸ਼ਾਹ ਅਤੇ ਅਣਖੀਲਾ, ਇੱਕ ਜੱਟ ਬਈ ਰੰਗੀਲਾ ਗੀਤ ਬੜੇ ਯਾਦ ਆਉਂਦੇ ਆ, ਕਿ ਹੱਥਾਂ ਵਿੱਚ ਲੈ ਕੇ ਮੈਕ ਬਣ ਜਾਂਦੇ ਖਲਨਾਇਕ, ਗਾਇਕ ਨਿਕਲੇ ਨਲਾਇਕ, ਆਸ ਅਜੇ ਵੀ ਮੈਂ ਰੱਖੀ ਆ ਕਿ
ਬੜਾ ਗਾਇਕ ਸੀ ਉਹ ਛਾਇਆ ਨਾਮਾ ਨਾਮ ਵੀ ਕਮਾਇਆ ਛੋਟੇ ਹੁੰਦੇ ਬੜਾ ਗਾਇਆ ਸੁਰਜੀਤ ਬਿੰਦ ਰੱਖੀਆ ਛੋਟੇ ਹੁੰਦੇ ਬੜਾ ਗਾਇਆ ਸੁਰਜੀਤ ਬਿੰਦ ਰੱਖੀਆ ਅਤੇ ਅੱਗੇ ਸੀਗਾ ਜੀ ਕਿ ਬਹਿ ਕੇ ਪਿੰਡ ਲਿਖਾਂ ਛੰਦ ਜੋੜਾਂ ਇਕੱਲਾ ਇਕੱਲਾ ਬੰਦ ਆਵੇ ਵੱਖਰਾ ਆਨੰਦ ਮੇਰੇ ਦਿਲ ਦੀ ਇਹ ਰੀਝ ਸੀ ਕਿ ਹੋਵਾਂ ਸ਼ਾਇਰੀ ਨਾਲੋਂ ਅੱਡ ਇਹ ਵਹਿਮ ਦਿਓ ਕੱਢ ਮੈਂ ਜਹਾਨ ਦੇਵਾਂ ਛੱਡ ਫਿਰ ਨੌਕਰੀ ਕੀ ਚੀਜ਼ ਸੀ ਮੈਂ ਜਹਾਨ ਦੇਵਾਂ ਛੱਡ ਫਿਰ ਨੌਕਰੀ ਕੀ ਚੀਜ਼ ਸੀ ਸੋ ਇਹ ਕੁਝ ਸਤਰਾਂ ਸੀ ਜਿਹੜੀਆਂ ਨਵੇਂ ਗਾਇਕਾਂ 'ਤੇ ਲਿਖੀਆਂ ਸੀ ਨਵੇਂ ਅਤੇ ਪੁਰਾਣੇ ਗਾਇਕਾਂ 'ਤੇ ਸਾਰਿਆਂ 'ਤੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਸਤਿ ਸ਼੍ਰੀ ਅਕਾਲ